साडे मुक चले तू क्यों। हुण आपां उठी आ जिथे हजूर महाराज जी दी कार उस टाइम खराब हो गई सी। तेया पीपल का दरख्त तुसी एल्बम च देखिया होना जिते महाराज जी ते बड़े महाराज जी सत्संग करिया करदे सी। आगे तुहानू बहुत वधिया वधिया चीज़ां दिखावांगे जी। ओ दोस्तों आ देखो क्या बात है जन्नत। ओ बस इस तो अगे ना जाओ क्योंकि दोस्तों आ उचाइया ते खड़ के ऐसी फीलिंग आ रही है ना जी। बस जय मां चिंतपुर्णी आ उपर मंदिर है जी और इधरों ही निकलते सी। हाँ जी दोस्तों वेलकम बैक टू स्ट्रिंग व्लॉग्स अगेन। की हाल चाल सारे का। दोस्तों अज आप जा रहे हैं एक बहुत ज़्यादा इतिहासिक जगह जो साडे वास्ते सत्संगी वास्ते बहुत ज़्यादा इतिहासिक है। उस जगह का नाम हैगा कालू दी बड़। आप सारे ने सुनिया होना जो पुराने सत्संगी है उन्होंने भी किताबा च पढ़िया होना कालू दी बड़ जिथे महाराज सावन सिंह जी आया करते सी। सरदार बहादुर जग सिंह जी भी उत्थे आते हैं सी। हजूर महाराज चरण सिंह जी भी उत्थे कई बार आए ने तो उत्थे साखियां भी बहुत हुई ने। मैं तुहानू जो बुक आ बुक का नाम हैगा रूहानी डायरी RSSB की बुक आ वह बुक का एक शॉट भी दिखाऊँगा जिथे वो एज अ प्रूफ तुसी उन्हें पॉज करके रीड कर सकते हो। तो ये मैं दोस्तों तां कह रहा मैं वैसे प्रूफ वाली गल कहिंदा नहीं हुंदा क्योंकि ऑलरेडी सारे नूं पता वा मैं किसी रीज़न करके ये गल कह रहा वा जिहड़े पुराने दोस्त आ उन्हां नूं पता वा। तो दोस्तों नेचर देखियो सीनरी देखियो कितनी वधिया होगी उहदे आस पास के इलाके की भी। तो एक होर दोस्त नूं आपां मिलावांगे तुहानूं उत्थे जाके मिलाऊँगा मैं तुहानूं। उन्होंने भी काफ़ी वीर अपने दोस्त जानते होने हैं। तो ठीक है जी मिलते हैं फिर जाके बहुत जो अज तक तुसीं यूट्यूब पर देखिया नहीं उत्थे जाके मिलते हैं मोस्ट हिस्टोरिक प्लेस। तो दोस्तों रास्ते मैं तुहानूं व्यूज़ दिखाता जाऊँगा रूट्स जो कि बहुत सुंदर होंगे तुसीं देखते हो। तो उही रूट्स होंगे जिथे महाराज जी लंघते होंगे सीगे। तो जो सीनरी आखियो कितनी वधिया होगी। तो दोस्तों कालू दी बड़ तो पहला एक ग्रेट आता एक गगरेट ते एक होर चीज़ आती है उत्थे भी हजूर जी रुकते होंगे सी वह भी बुकां विच लिखा हुआ वा उहदा भी शॉर्ट दिखाऊंगा तुहानू तुहाडा माहौल बहुत बनूगा। एक पुरानी याद आऊगी दोस्तों तुहानू बेशक आप उस टाइम नहीं सीगे पर आपां मन दे विच अंदाजा ला सकते हैं कि उस टाइम हजूर जी उत्थे किवें रुकते होंगे सी किवें आए एक मतलब माहौल बन जाऊ एक अपना। लो भी दोस्तों होशियारपुर आ चुकिया वा ते हुण होशियारपुर दा सत्संग घर आ वह भी तुहानू दिखाउने आ। पहला भी अपना एक व्लॉग आया सी कुछ पिछले साल आया सी। इत्थे भी दोस्तों होशियारपुर दे भी इत्थे भी हजूर महाराज जी वड्डे हजूर महाराज जी आउंदे हुंदे सी। ये दोस्तों होशियारपुर दा शहीद भगत सिंह चौंक आ देखो तुसीं देख सकदे हो। ते इत्थे दे ना जो एक मानवता मंदिर आ मैनू याद आया उहदा व्लॉग भी आ चुकिया वा उत्थे बाबा फकीर चंद जी तुसीं देखिओ ना अपने दो बार व्लॉग आ चुके आ बाबा फकीर चंद जी इत्थे दे सीगे वो भी बहुत पहुंचे हुए सीगे। मुक चले साया। तां दोस्तों पहाड़ शुरू हो गया ते एक जरूरी गल मैं तुहानू दसना चाहुंदा कि जो भी ये जानवर बैल या बंदर तुहानू इस रस्ते विच मिलदे आ उन्होंने कोई भी फूड ना पाओ ताही इत्ते बोर्ड लगे हुंदे आ। तो प्रोर वाली वीडियो ते मैनू किसी ने कमेंट भी किया सी वह मैं हुण समझिया जद मेरे नाल होया। मैं एक जगह ये गईयां नू परौंठे पाते सी तां जां थोड़ी अगे जाके मैं एक होर जगह ते रुकिया तां उत्थे एक बैल मेरे कोल आउंदा है तां मेरे कोल कुछ है नहीं सी। पहला नू लग्या मैं कुछ पाऊंगा जद मैं नहीं पाया फिर उन्हें मेरे ते हमला किया तां मैनू दस भी रहा सी कोई कि जो लोकल्स आ इत्थे दे उन्हां उत्ते बांदर या इदां दे जानवर हमला कर दिंदे आ जद ओह उन्हां नू कुछ पाउंदे नहीं क्योंकि इन्हां नू आदत पई हुंदी है। माँ प्यो वी हुण देण तसलियां हुण हिजर ते
दोस्तों हुण आपां जा रहे हैं 1 किलोमीटर अगे बाण दी हट्टी, उत्थे अपना दोस्त खड़ा वा। दोस्तों मिलो फिर ਭਾਜੀ ਆਪਣੇ ਹੁਸਨ ਸਿਆਲ ਜੀ। ਰਾਧਾ ਸਵਾਮੀ ਜੀ, ਸਾਰੇ ਸੰਗਤ ਨੂੰ ਜੀ, ਅੱਜ ਤੁਹਾਨੂੰ ਕਾਲੋ ਦੀ ਬੜ ਦਾ ਦੌਰਾ ਕਰਵਾਉਣ ਜਾ ਰਹੇ ਹਾਂ ਜੀ, ਜਿੱਥੇ ਮਹਾਰਾਜ ਸਾਵਨ ਸਿੰਘ ਜੀ ਔਰ ਮਹਾਰਾਜ ਜਗਤ ਸਿੰਘ ਜੀ, ਮਹਾਰਾਜ ਚਰਨ ਸਿੰਘ ਜੀ ਔਰ ਮੌਜੂਦਾ ਸਰਕਾਰ ਵੀ ਜਿੱਥੇ ਆ ਚੁੱਕੇ ਨੇ। ਚਲੋ ਚੱਲਦੇ ਹਾਂ ਜੀ, ਅੱਜ ਸਾਨੂੰ ਭਾਜੀ ਮਿਲੇ ਨੇ। ਤੁਸੀਂ ਮੈਂ ਜਿਵੇਂ ਤੁਹਾਨੂੰ ਕਹਿ ਦੇ, ਤੁਸੀਂ ਜਾਣਦੇ ਹੋਣੇ ਇਹਨਾਂ ਨੂੰ। ਇਹਨਾਂ ਦਾ ਚੈਨਲ ਦਾ ਨਾਮ ਕੀ ਹੈ? ਸਤਿਗੁਰੂ ਮਾਰਗ। ਸਤਿਗੁਰੂ ਮਾਰਗ ਔਰ ਨਿਸਵਾਰਥ ਸੇਵਾ। ਨਿਸਵਾਰਥ ਸੇਵਾ। ਦੋਸਤੋ ਆਪਾਂ ਉੱਥੇ ਖੜੇ ਹਾਂ, ਇਹ ਹੈਗੀ ਹੈ ਸਵਾ ਨਦੀ। ਕਿਹੜੀ ਨਦੀ ਹੈ? ਸਵਾ ਨਦੀ ਹੈ। ਇਹ ਗਗਰੇਟ ਪੈਂਦਾ ਇੱਥੇ, ਗਗਰੇਟ ਬਣੇ ਦੀ ਹੱਟੀ ਦੇ ਕੋਲ ਜਿੱਥੇ ਮਹਾਰਾਜ ਸਾਵਨ ਸਿੰਘ ਜੀ ਰੁਕੇ ਸੀ ਆ ਕੇ। ਹਾਂਜੀ, ਇੱਧਰ ਦੇਖੋ, ਇੱਧਰ ਦਿਖਾਓ ਜਰਾ ਸਾਰੇ ਨਾ। ਇੱਥੇ ਪਹਿਲਾਂ ਇੱਥੇ ਪੁੱਲ ਨਹੀਂ ਹੁੰਦਾ ਸੀ, ਇਹ ਪਹਿਲਾਂ ਬਿਲਕੁਲ ਇੱਥੇ ਪਲੇਨ ਜਗ੍ਹਾ ਹੁੰਦੀ ਸੀ, ਇੱਥੇ ਬਹੁਤ ਜ਼ਿਆਦਾ ਸਵਾ ਚੜ੍ਹਦਾ ਹੁੰਦਾ ਸੀ। ਉਹ ਜਗ੍ਹਾ 'ਤੇ ਆਪਾਂ ਮੌਜੂਦ ਹਾਂ, ਇੱਥੇ ਸ਼ੋਪ ਸੀਗੇ ਜਿੱਥੇ ਦੁਕਾਨਾਂ ਸੀਗੀਆਂ ਨੇ, ਜਿੱਥੇ ਰੁਕੇ ਸੀਗੇ ਹਜ਼ੂਰ ਮਹਾਰਾਜ। ਮੁਬਾਰਕਪੁਰ ਅੱਗੇ ਹੈ ਜਿੱਥੇ ਤੁਹਾਨੂੰ ਉਹ ਵੀ ਦਿਖਾਵਾਂਗੇ, ਜਿੱਥੇ ਮਹਾਰਾਜ ਸਾਵਨ ਸਿੰਘ ਜੀ ਔਰ ਮਹਾਰਾਜ ਜਗਤ ਸਿੰਘ ਜੀ ਸਭ ਗੁਰੂ ਮਹਾਰਾਜ ਆ ਕੇ ਗਏ ਨੇ, ਇੱਥੇ ਚਰਨ ਪਾ ਕੇ ਗਏ ਨੇ ਇੱਥੇ ਹਿਮਾਚਲ ਦੇ ਵਿੱਚ। ਅੱਛਾ, ਤੇ ਅੱਗੇ ਕੀ ਹੈ ਹੁਸੈਨ? ਅੱਗੇ ਮੁਬਾਰਕਪੁਰ। ਦੋਸਤੋ ਮੁਬਾਰਕਪੁਰ ਰੁਕੇ ਸੀ ਬਾਬਾ ਸਾਵਨ ਸਿੰਘ ਜੀ। ਹਾਂਜੀ, ਤੇ ਸਰਦਾਰ ਬਹਾਦਰ ਜਗਤ ਸਿੰਘ ਜੀ ਵੀ ਇੱਥੇ ਰੁਕ ਕੇ ਗਏ ਨੇ। ਮਹਾਰਾਜ ਸਾਵਨ ਸਿੰਘ ਜੀ ਜਿੱਥੇ ਆਉਂਦੇ ਹੁੰਦੇ ਸੀ, ਜਿੱਥੇ ਸਭ ਤੋਂ ਪਹਿਲਾਂ ਰੁਕਦੇ ਹੁੰਦੇ ਸੀ, ਉਹ ਹੈ ਚਲੇਟ। ਉੱਥੇ ਦਾ ਵੀ ਤੁਹਾਨੂੰ ਦਿਖਾਵਾਂਗੇ ਸਾਰਾ ਜੀ, ਉਹ ਵੀ ਸੀਗਾ। ਚਲ ਚਲੇਟ ਚਲੇਟ ਟੂਰ ਬਲੌਗ ਦਿਖਾਵਾਂਗੇ ਜੀ। ਤੇ ਅੱਜ ਤਾਂ ਸਭ ਕੁਝ ਡਿਵੈਲਪਮੈਂਟ ਹੋ ਗਈ ਹੈ, ਤਰੱਕੀ ਹੋ ਗਈ ਹੈ, ਬਹੁਤ ਜ਼ਿਆਦਾ ਡਿਵੈਲਪਮੈਂਟ ਹੋਈ ਹੈ। ਇੱਥੇ ਪਹਿਲਾਂ ਬਿਲਕੁਲ ਕੱਚੇ ਰਸਤੇ ਹੁੰਦੇ ਸੀ, ਕੱਚੇ ਨਾਲੀਆਂ ਹੁੰਦੀਆਂ ਸੀ ਆਸੇ ਪਾਸੇ, ਇੰਨਾ ਬਾਰਿਸ਼ ਨਾਲ ਬਹੁਤ ਬੁਰਾ ਹਾਲ ਹੁੰਦਾ ਸੀ ਇੱਥੇ। ਤੇ ਅੱਜ ਦੇਖੋ ਕਿੰਨੀਆਂ ਸੁਨਹਿਰੀਆਂ ਸੜਕਾਂ ਬਣੀਆਂ ਹੋਈਆਂ ਨੇ, ਕਿੰਨੀ ਹਰਿਆਲੀ ਹੈ ਆਸੇ ਪਾਸੇ। ਹਾਂਜੀ, ਬਹੁਤ ਜ਼ਿਆਦਾ ਮਜ਼ਾ ਆ ਰਿਹਾ ਦੇਖਣ ਦਾ ਵੀ। ਦੋਸਤੋ ਇਹ ਹੁਣ ਆਪਾਂ ਉੱਥੇ ਹਾਂ ਜਿੱਥੇ ਹਜ਼ੂਰ ਮਹਾਰਾਜ ਜੀ ਦੀ ਕਾਰ ਉਸ ਟਾਈਮ ਖਰਾਬ ਹੋ ਗਈ ਸੀ, ਇਹ ਉਹੀ ਜਗ੍ਹਾ ਵਾ ਦੋਸਤੋ। ਅਤੇ ਇਸ ਤੋਂ ਅੱਗੇ ਜੋ ਆਪਾਂ ਛੱਡ ਕੇ ਆਏ ਹਾਂ, ਕੀ ਸੀ ਉਹ ਨਾਮ? ਮੁਬਾਰਕਪੁਰ। ਉੱਥੇ ਵੀ ਉਹਨਾਂ ਨੇ ਦੋਸਤੋ ਸਾਰੇ ਜੋ ਉਹਨਾਂ ਦੀ ਟੀਮ ਸੀਗੀ ਉੱਥੇ ਅੰਬ ਉਹਨਾਂ ਨੇ ਚੁੱਸੇ ਸੀਗੇ, ਬਹੁਤ ਵਧੀਆ ਉਹ ਉੱਥੇ ਜੋ ਡੈਰੀ ਵਿੱਚ ਲਿਖਿਆ ਵਾ। ਅਤੇ ਉਹੀ ਜਗ੍ਹਾ ਦੋਸਤੋ ਦੇਖੋ, ਇਹ ਆਹ ਦੇਖੋ ਦੋਸਤੋ, ਕਿਉਂਕਿ ਉਸ ਟਾਈਮ ਟੈਕਨੋਲੋਜੀ ਤੁਹਾਨੂੰ ਪਤਾ ਇੰਨੀ ਹੈ ਨਹੀਂ ਸੀਗੀ, ਗੱਡੀ ਉੱਥੇ ਵਾਰ ਵਾਰ ਖਰਾਬ ਹੋ ਰਹੀ ਸੀ ਕਿਉਂਕਿ ਇਸ ਉਸ ਟਾਈਮ ਇੰਜਨ ਇੰਨੇ ਤੁਹਾਨੂੰ ਪਤਾ ਡਿਵੈਲਪ ਨਹੀਂ ਸੀਗੇ। ਅੱਜ ਕੱਲ੍ਹ ਤਾਂ ਗੱਡੀਆਂ ਬਹੁਤ ਆ ਗਈਆਂ, ਹੈ ਨਾ ਭਾਅ ਜੀ? ਬਿਲਕੁਲ ਬਿਲਕੁਲ, ਗੱਡੀਆਂ ਬਹੁਤ ਆ ਗਈਆਂ। ਅੱਜ ਕੱਲ੍ਹ ਤਾਂ ਟੈਕਨੋਲੋਜੀ ਇੰਨੀ ਐਡਵਾਂਸ ਹੋ ਗਈ ਹੈ ਕਿ ਜਿੰਨਾ ਮਰਜ਼ੀ ਚਲਾਓ ਖਰਾਬ ਨਹੀਂ ਹੁੰਦਾ ਕੁਛ ਵੀ। ਆਹ ਸੁੰਦਰ ਦ੍ਰਿਸ਼ ਤੁਹਾਨੂੰ ਦਿਖਾ ਦਿੰਦੇ ਹਾਂ, ਕਿੰਨਾ ਵਧੀਆ ਦੇਖੋ ਸੀਨਰੀ ਦਾ। ਇੱਥੇ ਨੇਚਰ ਲਵਰਸ ਨਾ ਮੇਰੇ ਵਾਂਗ, ਉਹਨਾਂ ਨੂੰ ਬਹੁਤ ਪਸੰਦ ਆਊਗੀ ਇਹ ਜਗ੍ਹਾ। ਅੱਗੇ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਵਾਂਗੇ ਜੀ, ਸੋ ਬਣੇ ਰਹੋ ਸਾਡੇ ਨਾਲ, ਆਓ ਚੱਲਦੇ ਹਾਂ। ਮਿਲ ਲੈ ਅਸਾਨੂੰ, ਮਰਨ ਪਿੱਛੋਂ ਦੇ ਕੌਣ ਦੁਹਾਈਆਂ, ਸੋਹਣਾ ਮੁਖੜਾ। ਲੋਕੇਸ਼ਨ ਦੇਖੋ ਦੋਸਤੋ, ਲੋਕੇਸ਼ਨ ਮਨ ਕਰਦਾ ਜਾ ਕੇ ਇੱਥੇ ਟੈਂਟ ਲਾ ਕੇ ਸੋ ਜਾਈਏ, ਕੈਂਪਿੰਗ ਕਰਕੇ ਸੋ ਜਾਈਏ। ਓ ਦੋਸਤੋ ਆਹ ਦੇਖੋ ਕਿਆ ਬਾਤ ਹੈ, ਜੰਨਤ। ਓਹੋ ਭਾਜੀ ਬਚਾ ਕੇ ਆਇਆ, ਦੇਖਿਓ ਧਿਆਨ ਨਾਲ, ਠੀਕ ਆ? ਉਹ ਬਸ ਬਸ ਪਿੱਛੇ ਰਹੋ, ਬਸ ਬਸ ਇਸ ਤੋਂ ਅੱਗੇ ਨਾ ਜਾਓ ਕਿਉਂਕਿ ਕੀ ਪਤਾ ਹੁੰਦਾ ਰੋਡ ਰੂਡ। ਆਹ ਦੇਖੋ ਦੋਸਤੋ, ਪਤਾ ਨਹੀਂ ਕਿੰਨੀ ਉਚਾਈ ਤੇ ਹੋਣੇ ਆਪਾਂ, ਹਨਾ 100 ਫੀਟ ਤਾਂ ਹੋਣੀ ਆ। ਹਾਂ, ਨਜ਼ਾਰਾ ਦੇਖ ਸਕਦੇ ਦੋਸਤੋ, ਤੁਹਾਨੂੰ ਜ਼ੂਮ ਕਰਕੇ ਦਿਖਾਉਣਾ। ਬੱਲੇ ਬੱਲੇ ਉੱਧਰ, ਇੱਥੋਂ ਸ਼ੋਰ ਆ ਰਿਹਾ, ਅੱਗੇ ਚੱਲਦੇ ਹਾਂ। ਹਾਂਜੀ ਭਾਈ ਦੱਸੋ ਮਹਾਰਾਜ ਬਹਾਦਰ ਜੀ ਬਾਰੇ। ਇੱਥੇ ਵੀ ਮਹਾਰਾਜ ਜਗਤ ਸਿੰਘ ਜੀ ਇੱਥੇ 5-7 ਮਿੰਟ ਇੱਥੇ ਰੁਕੇ ਸੀ, ਔਰ ਇੱਥੋਂ ਦੇ ਰੁਕਣੇ ਦੇ ਬਾਅਦ ਫਿਰ ਉਹ ਨਿਕਲੇ ਸੀ ਦੌਰੇ 'ਤੇ ਕਾਲੂ ਦੀ ਬੜ ਦੇ। ਹਾਂਜੀ, ਬਾਕੀ ਵਿਊ ਦੇਖ ਸਕਦੇ ਹੋ ਤੁਸੀਂ। ਬਾਕੀ ਦੋਸਤੋ ਤਰੱਕੀ ਹੋਈ ਜਾ ਰਹੀ ਹੈ ਬਈ ਇੱਥੇ। ਦੋਸਤੋ ਆਹ ਉਚਾਈਆਂ 'ਤੇ ਖੜ ਕੇ ਐਸੀ ਫੀਲਿੰਗ ਆ ਰਹੀ ਹੈ ਨਾ ਕਿ ਬਸ ਕਿੱਥੇ ਪਹੁੰਚ ਗਿਆ, ਜਿੱਦਾਂ ਐਂ ਲੱਗ ਰਿਹਾ। ਜੰਨਤ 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 ਧਿਆਨ ਨਾਲ ਭਾਜੀ।
ਇਸ ਤੋਂ ਅੱਗੇ ਦੋਸਤੋ ਕਿੰਨੇ ਖੂਬਸੂਰਤ ਪਹਾੜ ਆ ਇਸ ਤੋਂ ਅੱਗੇ ਬਹੁਤ ਅੱਗੇ ਖੂਬਸੂਰਤ ਪਹਾੜ ਨੇ ਬਣੇ ਰਹੋ ਸਾਡੇ ਨਾਲ ਤੇ ਤੁਹਾਨੂੰ ਹੋਰ ਵੀ ਬਹੁਤ ਬਹੁਤ ਖੂਬਸੂਰਤ ਜਗ੍ਹਾ ਦਿਖਾਵਾਂਗੇ ਅੱਜ ਪੂਰਾ ਐਕਸਪਲੋਰ ਕਰਾਂਗੇ ਤੁਹਾਨੂੰ ਹਾਂਜੀ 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 ਬੜੀ ਜਲਦ ਆਪਾਂ ਪਰਵਾਈ ਪਹੁੰਚਣ ਵਾਲੇ ਹਾਂ ਤੁਸੀਂ ਜਿੱਦਾਂ ਦੇਖ ਸਕਦੇ ਹੋ ਆ ਉਹੀ ਰਸਤੇ ਨੇ ਜਿੱਥੇ ਮਹਾਰਾਜ ਬਹਾਦਰ ਸਿੰਘ ਜੀ ਜਗਤ ਸਿੰਘ ਜੀ ਬਹਾਦਰ ਉਹ ਇੱਥੇ ਰੁਕ ਕੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਕਾਲੂ ਦੀ ਬੜ ਦਾ ਦੌਰਾ ਕੀਤਾ ਸੀ ਆ ਵੇਖੋ ਆ ਉਹੀ ਜਗ੍ਹਾ ਨੇ ਆ ਦੇਖੋ ਕਿੰਨੀ ਤਰੱਕੀ ਕਰ ਗਏ ਹੈ ਆ ਵੇਖੋ ਮਾਤਾ ਸ਼੍ਰੀ ਚਿੰਤਪੁਰਨੀ ਗੇਟ ਇਹਨੂੰ ਛਿੰਨ ਮਸਤਿਕਾ ਦੇ ਨਾਮ 'ਤੇ ਵੀ ਜਾਣਿਆ ਜਾਂਦਾ ਹੈ ਜੀ ਬਹੁਤ ਪ੍ਰਾਚੀਨ ਮੰਦਿਰ ਹੈ ਜੀ ਅਤੇ ਇਸ ਰਸਤੇ ਤੋਂ ਹੀ ਮਹਾਰਾਜ ਜਗਤ ਸਿੰਘ ਜੀ ਗਏ ਨੇ ਜੀ ਅਤੇ ਮਹਾਰਾਜ ਸਾਵਨ ਸਿੰਘ ਜੀ ਤੋਂ ਬਾਅਦ ਮਹਾਰਾਜ ਜਗਤ ਸਿੰਘ ਜੀ ਜਗਤ ਸਿੰਘ ਜੀ ਤੋਂ ਬਾਅਦ ਮਹਾਰਾਜ ਚਰਨ ਸਿੰਘ ਜੀ ਔਰ ਮਹਾਰਾਜ ਚਰਨ ਸਿੰਘ ਜੀ ਤੋਂ ਬਾਅਦ ਮੌਜੂਦਾ ਸਰਕਾਰ ਮਹਾਰਾਜ ਗੁਰਿੰਦਰ ਸਿੰਘ ਜੀ ਢਿੱਲੋਂ ਇਸੇ ਰਸਤੇ ਤੋਂ ਗਏ ਨੇ ਅਤੇ ਦੋਸਤੋ ਜਿਵੇਂ ਮੰਦਿਰ ਤੋਂ ਯਾਦ ਆਇਆ ਕਿ ਆਹ ਭਾਈ ਦੀ ਵੀ ਇੱਕ ਸਟੋਰੀ ਆ ਇਹ ਵੀ ਬਹੁਤ ਪਹਿਲਾਂ ਪਰਮਾਰਤੀ ਸੀਗੀ ਮਤਲਬ ਮੰਦਿਰ 'ਚ ਜਿਵੇਂ ਦੇਵੀ ਦੇਵਤਾ ਨੂੰ ਬਹੁਤ ਮੰਨਦੇ ਹੁੰਦੇ ਸੀਗੇ ਇਹਨਾਂ ਦੀ ਵੀ ਇੱਕ ਸਟੋਰੀ ਆ ਉਹ ਵੀ ਤੁਹਾਨੂੰ ਕਿਸ ਦਿਨ ਸੁਣਾਵਾਂਗੇ ਹਾਂਜੀ ਵੈਸੇ ਮੋਟਾ ਮੋਟਾ ਤੁਹਾਨੂੰ ਦੱਸ ਦਿੰਦੇ ਹਾਂ ਜੀ ਸਾਰਾ ਕਿ ਆਪਾਂ ਇੱਥੇ ਪਹਿਲਾਂ ਸੰਗ ਦੇ ਨਾਲ ਆਉਂਦੇ ਹੁੰਦੇ ਸੀ ਸੰਗਤ ਆਉਂਦੇ ਹੁੰਦੇ ਸੀ ਸਾਡੇ ਇੱਥੇ ਮੱਥਾ ਟੇਕਦੇ ਹੁੰਦੇ ਸੀ ਛਿੰਨ ਮਸਤੀ ਗਾ ਕੇ ਚਿੰਤਪੁਰਨੀ ਫਿਰ ਉਸ ਤੋਂ ਬਾਅਦ ਆਪਾਂ ਪਰਮਾਰਥ ਦੇ ਰਸਤੇ 'ਤੇ ਪਚਲਣ ਲੱਗ ਪਏ ਹਾਂ ਹੋਰ ਵੀ ਕਈ ਡੀਪਲੀ ਸਟੋਰੀਆਂ ਨੂੰ ਬਾਅਦ 'ਚੋਂ ਕਵਰ ਕਰਾਂਗੇ ਤੁਸੀਂ ਅੱਜ ਵਲੌਗ ਦਾ ਆਨੰਦ ਲਵੋ ਦੋ ਵੀ ਦੋਸਤੋ ਇਹ ਆ ਗਿਆ ਮੰਦਿਰ ਚਿੰਤਪੁਰਨੀ ਮਾਤਾ ਦਾ ਉਹ ਦੇਖ ਸਕਦੇ ਹੋ ਤੁਸੀਂ ਅਤੇ ਜਗ੍ਹਾ ਵੀ ਉਹੀ ਹੈ ਜਿੱਥੇ ਹਜ਼ੂਰ ਜੀ ਲੰਘਦੇ ਹੁੰਦੇ ਸੀਗੇ ਇੱਥੇ ਜਦੋਂ ਮੇਲਿਆਂ ਦੇ ਰਸ਼ ਪੈਂਦੇ ਨੇ ਜੀ ਬੜੀ ਲੰਬੀ ਲਾਈਨ ਲੱਗੀ ਹੁੰਦੀ ਹੈ ਇੱਥੇ ਅਤੇ ਤੁਸੀਂ ਵੇਖ ਸਕਦੇ ਹੋ ਆਹ ਰਸਤਾ ਹੈ ਜਿਹੜਾ ਉੱਪਰ ਦਰਸ਼ਨ ਵਾਸਤੇ ਜਾਂਦੀ ਹੈ ਸੰਗਤ ਸਾਰੇ ਉੱਪਰ ਮੈਂ ਤਾਂ ਦੋਸਤੋ ਇੱਥੇ ਪਹਿਲੀ ਵਾਰੀ ਆਇਆ ਵਾ ਬਾਕੀ ਉਰੇ ਜੋ ਪਰੋਰ ਵੱਲ ਜੇ ਗਏ ਸੀ ਆਪਾਂ ਬੋਟਾ ਗਏ ਸੀ ਉਦੋਂ ਰਸਤੇ ਥੋੜ੍ਹੇ ਡਿਫਰੈਂਟ ਸੀਗੇ ਬਟ ਮੈਂ ਪਹਿਲੀ ਵਾਰੀ ਆਇਆ ਆਹ ਵੇਖੋ ਜੀ ਉਹ ਮਾਤਾ ਚਿੰਤਪੁਰਨੀ ਜੈਮਾ ਚਿੰਤਪੁਰਨੀ ਆਹ ਉੱਪਰ ਮੰਦਿਰ ਹੈ ਜੀ ਔਰ ਇੱਧਰੋਂ ਹੀ ਨਿਕਲਦੇ ਸੀ ਮਹਾਰਾਜ ਜਗਤ ਸਿੰਘ ਜੀ ਮਹਾਰਾਜ ਸਾਵਨ ਸਿੰਘ ਜੀ ਜਿਹੜੇ ਵੀਰ ਇੱਥੇ ਦੋਸਤ ਆਉਂਦੇ ਆ ਜੋ ਦਰਸ਼ਨ ਕਰਨਾ ਚਾਹੁੰਦੇ ਆ ਕਰ ਸਕਦੇ ਆ ਵੀ ਆਪਾਂ ਨੇ ਜਾਣਾ ਸਿੱਧਾ ਹਨਾ ਭਾਈ ਹਾਂਜੀ ਬਿਲਕੁਲ ਆਹ ਰਸਤਾ ਹੈ ਜਿਹੜਾ ਕਾਲੂ ਦੀ ਬੜ ਨੂੰ ਗਿਆ ਜੀ ਰਸ਼ ਦੇਖੋ ਕਿੰਨਾ ਰੌਣਕ ਦੇਖੋ ਦੋਸਤੋ ਰੌਣਕ ਮੇਲਾ ਦੇਖੋ ਕਿੰਨਾ ਇੱਥੇ ਨਾ ਬਿਲਕੁਲ ਆਪਣਾ ਦਿਖਾ ਦੇ ਚਲ ਚਲੀਏ ਦੇਸ ਬੁਲਾਈਆਂ ਚਰਨਾ ਦੇ ਦੋਸਤੋ ਹੁਣ ਇਹ ਉਹੀ ਰਸਤਾ ਵਾ ਜਿੱਥੇ ਮਹਾਰਾਜ ਸਾਵਨ ਸਿੰਘ ਜੀ ਸਰਦਾਰ ਬਹਾਦਰ ਜੀ ਪੈਦਲ ਜਾਂਦੇ ਹੁੰਦੇ ਸੀ ਤੁਸੀਂ ਬੁੱਕਾਂ 'ਚ ਪੜ੍ਹਿਆ ਹੋਣਾ ਵਾ ਮਹਾਰਾਜ ਸਾਵਨ ਸਿੰਘ ਜੀ ਜਿੱਥੇ ਪੈਦਲ ਜਾਂਦੇ ਹੁੰਦੇ ਸੀਗੇ ਕਿੰਨੇ ਕਿੰਨੇ ਮੀਲ ਦੂਰ ਮਹਾਰਾਜ ਚਰਨ ਸਿੰਘ ਜੀ ਨੇ ਵੀ ਸਾਨੂੰ ਦੱਸਿਆ ਕਈ ਵਾਰ ਇਹ ਗੱਲ ਵੀਡੀਓ ਵਿੱਚ ਵੀ ਜੋ ਡੇਰੇ ਦੀ ਡਾਕੂਮੈਂਟਰੀ ਆ ਆਹ ਉਹੀ ਰਸਤਾ ਦੋਸਤੋ ਦੇਖੋ ਹੱਥ 'ਚ ਉਹਨਾਂ ਦੇ ਸੁੱਟੀ ਹੁੰਦੀ ਸੀ ਮਹਾਰਾਜ ਸਾਵਨ ਸਿੰਘ ਜੀ ਦੇ ਕਿੰਨੀ ਪੁਰਾਣੀ ਗੱਲ ਆ ਇਹ ਕਿੰਨੇ ਸਾਲ ਪੁਰਾਣੀ ਗੱਲ ਆ ਅਤੇ ਕਦੇ ਉਹ ਇੱਥੇ ਘੋੜੇ ਵਿੱਚ ਘੋੜੇ ਦੇ ਉੱਤੇ ਸਵਾਰ ਹੁੰਦੇ ਸੀ ਮੋਸਟਲੀ ਉਹ ਪੈਦਲ ਚੱਲਦੇ ਹੁੰਦੇ ਸੀ ਇੱਥੇ ਉੱਚਾਈਆਂ 'ਤੇ ਅੱਜ ਤਾਂ ਚਲੋ ਸੜਕ ਸੁੜਕ ਬਣ ਗਈ ਆ ਸਾਨੂੰ ਇੰਨਾ ਫੀਲ ਨਹੀਂ ਹੋ ਰਿਹਾ ਪਤਾ ਨਹੀਂ ਲੱਗ ਰਿਹਾ ਨਾ ਅਤੇ ਉਹਨਾਂ ਦੇ ਇੱਕ ਲੈਗ ਵਿੱਚ ਲੈਫਟ ਲੈਗ ਵਿੱਚ ਪਤਾ ਨਹੀਂ ਰਾਈਟ ਲੈਗ ਵਿੱਚ ਪ੍ਰੋਬਲਮ ਸੀਗੀ ਮਹਾਰਾਜ ਸਾਵਨ ਸਿੰਘ ਜੀ ਦੇ ਇਹ ਵੀ ਤੁਸੀਂ ਪੜ੍ਹਿਆ ਹੋਣਾ ਵਾ ਉਹਦੇ ਬਾਵਜੂਦ ਵੀ ਉਹ ਕਈ ਕਈ ਮੀਲ ਦਾ ਸਫ਼ਰ ਇੰਨੀ ਫਾਸਟ ਪੇਸ ਨਾਲ ਤੈਅ ਕਰਦੇ ਹੁੰਦੇ ਸੀਗੇ ਪੜ੍ਹਿਆ ਹੋਣਾ ਪੁਰਾਣੇ ਦੋਸਤਾਂ ਨੇ ਜੋ ਬਜ਼ੁਰਗ ਸਤਸੰਗੀ ਹੈਗੇ ਉਹਨਾਂ ਨੇ ਵੀ ਪੜ੍ਹਿਆ ਹੋਣਾ ਵਾ ਉਹਨਾਂ ਨੂੰ ਪਤਾ ਹੋਣਾ ਇਹ ਹੁਣ ਰਸਤਾ ਤੁਹਾਨੂੰ ਦਿਖਾਉਣ ਲੱਗੇ ਹਾਂ ਜੀ ਆਪਾਂ ਦੇਖ ਲਓ ਹੁਣ ਅੰਦਾਜ਼ਾ ਲਾ ਸਕਦੇ ਹੋ ਕਿੰਨੀ ਉਹਨਾਂ 'ਚ ਹੌਸਲਾ ਸੀ ਕਿੰਨਾ ਉਹਨਾਂ 'ਚ ਹਿੰਮਤ ਸੀਗੀ ਜੋ ਸੰਗਤ ਦੇ ਲਈ ਇੰਨਾ ਕਰਦੇ ਹੁੰਦੇ ਸੀਗੇ ਲਓ ਜੀ ਤੁਸੀਂ ਦੇਖ ਸਕਦੇ ਹੋ ਗੱਡੀ ਬੈਕ ਕਰੋ ਬੈਕ ਕਰੋ ਬੈਕ ਕਰੋ ਬੈਕ ਕਰੋ ਬੈਕ ਕਰੋ ਨਾ ਕਾਲੂ ਦੀ ਬੜ ਸਾਹਮਣੇ ਦਿਖਾਈ ਦੇ ਰਿਹਾ ਨਹੀਂ ਉਹ ਉੱਥੇ ਚੱਲਦੇ ਹਾਂ ਹਾਂ ਉਹ ਦੇਖੋ ਪਿੱਪਲ ਦਿਖਾਈ ਦੇ ਰਿਹਾ ਉਹ ਉੱਪਰ ਇਕੱਲਾ ਪਿੱਪਲ ਤੋਂ ਇਹ ਉਹੀ ਪਿੱਪਲ ਦਾ ਪੇੜ ਆ ਦਰਖਤ ਜਿਹੜਾ ਤੁਸੀਂ ਐਲਬਮ ਬਾਅਦ 'ਚ ਦੇਖਿਆ ਹੋਣਾ
एक एल्बम वा ना प्रेम की पहली वजह तुम देखे होना वा यह कालू की बड़ा जिथे बाबा सावन सिंह जी इतने सत्संग करते होंगे सके उस तो बाद देख सकते हो थले थड़ा बनया हुआ है जी उत्थे महाराज चरण सिंह जी बह के सत्संग फरमाते होंगे जो आते होंगे सो तो ओरली साइड देख सकते हो थोड़ा होर भी अगे जाके एक्सप्लेन करा जूम करो जरा माड़ा जी जूम तो बहुत सी यह देखो जी जिथे थोनों वो सामने ब्राउन कलर की ब्राउन टीन दिखाई दे रही है उत्थे महाराज सावन सिंह जी बह के सत्संग फरमाते होंगे सी पूरी संगत दे नाल ते तुहानू अगे भी एक्सप्लोर करदे आ जाके जी बने रहो साडे नाल सामने दिखाई दे रहे कालू दी बड़ जी देखो दोस्तों दर्शन कर लो ही जगह ते आ गए आपां 100 साल पुरानी वो देखो कोठी आ देखो दोस्तों कालू की बड़ कालू दी बड़ क्लियर विजिबल है कालू दी बड़ दा जो नवा गेट है ते आ हैगा पुराना सत्संग सेंटर राधा स्वामी जी मैं क्यों कर जावा काबे नू दिल लोचे तख्त हजारे नू दोस्तों ये क्लिप्स जो हुन तुसी देख रहे हो अंदर दियां ये किसी होर ने यूट्यूब ते पाईयां सी ये उही क्लिपां ने जो पहला ही वायरल हो चुकियां ने पर तुसी दर्शन कर सकते हो 100 साल तो वध पुरानी इतिहासिक जगह दा ता दोस्तों ये सी कालू दी बड़ सफर तो बहुत इंजॉय किया अंदरों भी मैं याद एक एक जगह देखी जो उस टाइम पुराना जो लंगर का सिस्टम सीगा पुराने हॉल पुराना जो घर सीगा सत्संग सेंटर पुराना सब कुछ उस टाइम का 100 साल पहला दा वो चीज़ दोस्तों देख के मन च ना वाकई में फीलिंग आई बेशक आपां उस टाइम नहीं सीगे पर एक उस तरह का माहौल मिल जाता वा फिर जो बुकां आपने पढ़िया वा ना वो चीज़ दिल चा के लगती मतलब है ना याद करी उस कारे नू याद करी उस कारे नू दिल लोचे तखत हजारे ए 100 साल पुरानियां दीवारां ए लकड़ी दे बाले ए टीन दियां छत्तां कुछ कहिंदियां ने ਇਹ ਉਹੀ ਜਗ੍ਹਾ ਵਾ ਜਿੱਥੇ ਵੱਡੇ ਹਜ਼ੂਰ ਮਹਾਰਾਜ ਜੀ ਸਤਸੰਗ ਕਰਿਆ ਕਰਦੇ ਸੀ ਜਦੋਂ ਸੰਗਤ ਬਹੁਤ ਘੱਟ ਹੁੰਦੀ ਸੀ ਜਦ ਅਸੀਂ 5 ਮਿੰਟ ਇਸ ਜਗ੍ਹਾ 'ਤੇ ਬੈਠੇ ਤਾਂ ਇੱਕ ਅਜੀਬ ਜਿਹੀ ਸ਼ਾਂਤੀ ਮਹਿਸੂਸ ਹੋਈ ਦੋਸਤੋ ਉਸ ਵਕਤ ਸੰਗਤ ਅੰਦਰਲੇ ਕੁਸ਼ਚਨ ਪੁੱਛਦੀ ਸੀ ਇੰਨੀ ਕੁਆਲਿਟੀ ਵਾਲੀ ਸੰਗਤ ਹੁੰਦੀ ਸੀ ਜਿਨ੍ਹਾਂ ਨੂੰ ਆਂਤਰਿਕ ਅਨੁਭਵ ਬਹੁਤ ਹੁੰਦੇ ਸੀ ਅਤੇ ਅੱਜ ਦੀ ਸੰਗਤ ਉਹੋ ਜਿਹੀ ਨਹੀਂ ਹੈਗੀ ਅਤੇ ਦੋਸਤੋ ਇਸ ਦਾ ਸੈਕਿੰਡ ਪਾਰਟ ਵੀ ਆਊਗਾ ਉਹ ਵੀ ਜ਼ਰੂਰ ਦੇਖਿਓ ਉਸ 'ਚ ਮੈਂ ਇਸ ਦੇ ਆਸ ਪਾਸ ਦੀ ਹੋਰ ਜਗ੍ਹਾ ਦਿਖਾਊਂਗਾ ਸੈਕਿੰਡ ਵਲੋਗ 'ਚ ਤਾਂ ਠੀਕ ਆ ਜੀ ਜਿਹੜੇ ਦੋਸਤ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਆ ਇਹੋ ਜਿਹੇ ਵਲੋਗਸ ਦੇਖਣ ਲਈ ਅਤੇ ਬੈਲ ਆਈਕਨ ਪ੍ਰੈਸ ਕਰਕੇ ਆਲ 'ਤੇ ਕਰ ਦਿਓ ਹਾਂ ਜੋ ਮੇਰੀ ਵੀਡੀਓਜ਼ ਤੁਹਾਡੇ ਤੱਕ ਪਹੁੰਚਦੀਆਂ ਰਹਿਣ ਮੈਂ ਤੁਹਾਡਾ ਦੋਸਤ ਦਵਿੰਦਰ ਸਿੰਘ ਟੇਕ ਕੇਅਰ ਬਾਏ ਬਾਏ